14 अगस्त नूं शुभदीप सिंह सिद्धू मूसेवाले दे भयानक कतलकांड नूं वापरे हुए पूरे 76 दिन बीत गए। 29 मई नूं सिद्धू मूसेवाले नूं कतल करन दी सारी वारदात जिहड़ी वापरी सी उस दिन ऐतवार सी ते जदों वी ऐतवार आउंदा होएगा मापिआं दे दिल नूं पुछ के वेखो कि उह की महसूस करदे होणगे। हालांकि किसे वी पल उहनां नूं अपना पुत नहीं भुलदा होणा। ऐतवार नूं ना ही पंजाब पुलिस ते ना ही दिल्ली पुलिस किसे वल्लों कोई बहुती वड्डी अपडेट नहीं मिल सकी है, पर इस मौके सिद्धू मूसेवाले दे पिता बलकौर सिंह ने कई वड्डे बयान दित्ते ने। मुल्क दे 75वें आज़ादी दिहाड़े मौके जिसनूं आम लोग वंड दे दिन कहिंदे ने, इस मौके शुभदीप सिंह सिद्धू मूसेवाले दे पिता ने कई वड्डे खुलासे कीते ने ते कई वड्डे बयान दित्ते ने। पुत दा वियोग चल रहे पिता बलकौर सिंह ने कहा है कि मुल्क भावें 75वां आज़ादी दिहाड़ा मना रहा है पर मैं अज भी अपने आप नूं आज़ाद नहीं मानते क्योंकि इत्थे सरकार नाम की तो कोई चीज़ ही नज़र नहीं आती। उन्होंने दावा किया कि पूरे सिस्टम नूं गैंगस्टर चला रहे ने, सरकार नहीं चला रही। मूसेवाले दे पिता ने बॉलीवुड अते कबड्डी दे विच गैंगस्टरां दे दबदबे दे राज भी खोले। उन्होंने दावा किया कि बॉलीवुड अते कबड्डी दे विच गैंगस्टरां दा पूरी तरह नाल कब्जा हो गया। फिल्म नूं किहड़ा गाणा देना, गायक किहड़ी कंपनी दा गाणा गाऊगा, किहड़ा कबड्डी खिडारी किहड़े क्लब तो खेडूगा, इह सारा कुछ कह मनुखी गलती है, आप तो आप तो ही हो गया। इथे जालमा ने जिस ढंग नाल उहनूं मौत दे घाट उतारिया वो तरीका तो अति निंदन योग है ही है। नाल दी नाल कद आजादी दिहाड़े मनाने हैं पर जिस तरह की मेरे परिवार नाल हुई है मैनू नहीं लग्या मैं आजाद मुल्क दे विच रहना। जिहड़े मौजूदा हालात ने इत्थे सरकार घट गैंगस्टरां दा राज ज़्यादा नज़र आउंदा है। पूरे बॉलीवुड दे विच पूरे कबड्डी जगत दे उत्ते इन्हां दा कब्जा हो चुका है। ये जिहड़े खिडारी नूं कहिंदे किहड़े क्लब च खेलना उत्थे खिडारी खेल सकदा, दूजी जगह ते नहीं जांदा। ਕਿਹੜੇ ਕਲਾਕਾਰ ਨੇ ਕਿੱਥੇ ਸ਼ੋਅ ਲਾਉਣਾ, ਕਿਹੜੀ ਫਿਲਮ ਨੂੰ ਕਿਹੜਾ ਗਾਣਾ ਦੇਣਾ, ਇਹ ਡਿਸਾਈਡ ਕਰਦੇ ਆ। ਆਹੀ ਸਾਡੀਆਂ ਦੁਸ਼ਮਣੀਆਂ ਸੀ ਵੀਰੋ, ਅਸੀਂ ਨਹੀਂ ਕਿਸੇ ਦੀ ਮੰਨੀ। पिता बलकौर सिंह नूं अपने पुत दी मौत तो बाद जा कह सकदे आ कि इस वड्डे दुख दे विच अपने बेगाने दा वी पता लग रहा है। इसे करके उह कहिंदे दिसे कि कुछ लोग जिहड़े सिद्धू मूसेवाले नूं अपना दोस्त कहिंदे सी उह खरे नहीं सन, उह कालियां भेड़ां निकले। वड्डा दावा करदिआं प्यो ने कहा है कि कारोबार उत्ते कब्जा करन दे लई उन्होंने गैंगस्टरां ते सरकारां नूं मेरे पुत दे खिलाफ खड़ा कर दिता। 20 साल दी उम्र दे विच पुत दे जिहड़े भरा बणे सी उन्होंने ही साजिश रची। पिता बलकौर सिंह ने कहा कि मैं हर एक का नाम पुलिस नूं समा आउण ते दसूंगा कि कीने की कीता, बस थोड़ा इंतजार करो। सो मूसेवाले दे पिता बलकौर सिंह ने जिहड़ा एक वड्डा हिंट दिता है कि 20 साल की उम्र दे विच पुत्तर दे जिहड़े भरा बने सी उन्होंने ही पुत नूं मरवाया है। सो कौन सीगे जिहड़े सिद्धू मूसेवाले दे नाल 20 साल तो लगातार रह रहे सी, इह वी जानना जां फिर इह लभणा कोई बहुती वड्डी गल नहीं है। पर विचों कुछ कालियां भेड़ां ਜਿਹੜੀਆਂ ਉਹਦੇ ਕੈਰੀਅਰ ਦੇ ਦੁਸ਼ਮਣ ਬਣ ਗਈਆਂ, ਜਿਹੜੇ ਉਹਦੇ ਕਾਰੋਬਾਰ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਉਹ ਸਿੱਧੂ ਦੀ ਬਦਕਿਸਮਤੀ ਇੰਨੀ ਕੁ ਰਹੀ ਕਿ ਜਦੋਂ ਉਹਦਾ ਸ਼ੁਰੂਆਤ ਦੇ ਵਿੱਚ ਜਿਨ੍ਹਾਂ ਲੋਕਾਂ ਨਾਲ ਵਾਹ ਪਿਆ ਉਹ ਖਰੇ ਬੰਦੇ ਨਹੀਂ ਸਨ, ਕਿਉਂਕਿ ਕੋਈ ਵੀ 15-20 ਸਾਲ ਦਾ ਬੱਚਾ ਆਪਾਂ ਵਿਦੇਸ਼ ਭੇਜਦੇ ਹਾਂ ਜਦੋਂ ਉਹ ਦੋਸਤਾਂ ਦੀ ਦੁਨੀਆਂ 'ਚ ਵਿਚਰਦਾ, ਕਈ ਵਾਰੀ ਉਹਨੂੰ ਨਹੀਂ ਪਤਾ ਹੁੰਦਾ ਵੀ ਜਿਹੜੇ ਦੋਸਤ ਮੈਂ ਬਣਾਈ ਜਾਂਦਾ ਇਹ ਕਿੰਨੇ ਕੁ ਚੰਗੇ ਨੇ, ਇਹ ਕਿੰਨੇ ਕੁ ਖਰੇ ਉਤਰਨਗੇ। ਹਰ ਇੱਕ ਬੰਦਾ ਇਹਨਾਂ ਚੀਜ਼ਾਂ 'ਚ ਗਲਤੀ ਖਾ ਜਾਂਦਾ। ਇੱਥੇ ਸ਼ਾਇਦ ਮੇਰਾ ਬੱਚਾ ਵੀ ਥੋੜ੍ਹਾ ਟੱਪਾ ਖਾ ਗਿਆ, ਉਹਨੂੰ ਨਹੀਂ ਪਤਾ ਲੱਗਿਆ ਵੀ ਜਿਹੜੇ ਤੇਰੇ ਭਰਾ ਬਣੇ ਹੋਏ ਨੇ ਹੁਣ ਇਹੀ ਭਰਾ ਤੇਰੇ ਕੱਲ੍ਹ ਨੂੰ ਦੁਸ਼ਮਣ ਵੀ ਬਣਨਗੇ। ਕਿਉਂਕਿ ਮੇਰਾ ਬੱਚਾ ਇੰਨਾ ਭੋਲਾ, ਉਹਨੇ ਆਪਦਾ ਕਾਰੋਬਾਰ ਕਰਨ 'ਤੇ ਧਿਆਨ ਰੱਖਿਆ, ਆਪਦੇ ਹਿੱਟ ਹੋਣ ਵੱਲ ਧਿਆਨ ਰੱਖਿਆ ਵੀ ਮੈਂ ਕਿਹੜਾ ਆਪਦਾ ਕੰਮ ਕੋਈ ਜਗ੍ਹਾ ਬਣਾਵਾਂ ਪੈਰਾਂ 'ਤੇ ਖੜ੍ਹਨ ਜੋਗੀ। ਉਹਨੇ ਤਾਂ ਆਪਦਾ ਕਿਸੇ ਬੈਂਕ 'ਚ ਖਾਤਾ ਵੀ ਨਾ ਖਿਲਾਇਆ। ਉਹਦੇ ਇਸ ਭੋਲੇਪਨ ਨੂੰ ਉਹਦੇ ਨਾਲ ਫਿਰਦੀਆਂ ਗਿਰਜਾਂ ਨੇ, ਜਿਨ੍ਹਾਂ ਦੇ ਮੈਂ ਤੁਹਾਡੇ ਕੋਲ ਨਾਮ ਵੀ ਲਊਂਗਾ, ਸਮਾਂ ਹੁਣ ਦਿਓ ਥੋੜ੍ਹਾ ਜਿਹਾ, ਥੋੜ੍ਹੇ ਦਿਨਾਂ ਦੀ ਗੱਲ ਹੈ, ਸਭ ਕੁਛ ਕਲੀਅਰ ਕਰੂੰਗਾ ਕਿਹਨੇ ਕੀ ਕੀਤਾ।
ਬਲਕੌਰ ਸਿੰਘ ਨੇ ਵਿੱਕੀ ਮਿੱਡੂਖੇੜਾ ਦੇ ਕਤਲ ਵਿੱਚ ਮੁਲਜ਼ਮ ਸ਼ਗਨਪ੍ਰੀਤ ਨੂੰ ਲੈ ਕੇ ਵੀ ਅਹਿਮ ਬਿਆਨ ਦਿੱਤਾ। ਉਹਨਾਂ ਕਿਹਾ ਕਿ ਸ਼ਗਨਪ੍ਰੀਤ ਮੂਸੇਵਾਲੇ ਦਾ ਕਦੇ ਵੀ ਮੈਨੇਜਰ ਨਹੀਂ ਰਿਹਾ, ਬਲਕਿ ਉਹ ਵੀ ਹੋਰਾਂ ਲੋਕਾਂ ਵਾਂਗ ਸਿੱਧੂ ਨੂੰ ਪ੍ਰਸ਼ੰਸਕ ਵਜੋਂ ਮਿਲਣ ਆਇਆ ਸੀ। ਕਹਿੰਦੇ ਸਾਡਾ ਮੈਨੇਜਰ ਬੰਟੀ ਬੈਂਸ ਸੀ ਤੇ ਹੁਣ ਵੀ ਹੈ। ਪਿਤਾ ਨੇ ਇਹ ਵੀ ਦੱਸਿਆ ਕਿ ਸਿੱਧੂ ਮੂਸੇਵਾਲੇ ਦਾ ਕਿਸੇ ਵੀ ਕੰਪਨੀ ਨਾਲ ਕੋਈ ਕਰਾਰ ਨਹੀਂ ਹੋਇਆ ਸੀ। ਉਹ ਆਪ ਗਾਣੇ ਲਿਖ ਲੈਂਦਾ ਸੀ, ਮਿਊਜ਼ਿਕ ਵੀ ਆਪ ਹੀ ਦਿੰਦਾ ਸੀ। ਇਸੇ ਕਰਕੇ ਵਾਰੀ ਵਾਰੀ ਕੁਛ ਲੋਕ ਉਸ ਦੀ ਸ਼ੋਹਰਤ ਤੋਂ ਪਰੇਸ਼ਾਨ ਹੋ ਕੇ ਗੈਂਗਸਟਰਾਂ ਦੇ ਕੰਨ ਭਰਦੇ ਸੀ। ਹੁਣ ਸ਼ਗਨਪ੍ਰੀਤ ਦੇ ਉੱਤੇ ਗੱਲ ਆਉਂਦੀ ਹੈ। ਸ਼ਗਨਪ੍ਰੀਤ ਸਿੱਧੂ ਨੂੰ ਇੱਕ ਸਾਲ ਪਹਿਲਾਂ ਤੋਂ ਜਾਣਨ ਲੱਗਿਆ, ਜਿਵੇਂ ਤੁਸੀਂ ਆਏ ਉਹਦੇ ਕੋਲ ਹਜ਼ਾਰਾਂ ਲੋਕ ਆਉਂਦੇ ਜੀ ਫੋਟੋ ਖਿਚਾਉਣ, ਸ਼ਗਨਪ੍ਰੀਤ ਵੀ ਆਇਆ। ਪਹਿਲਾਂ ਕਿਸੇ ਹੋਰ ਮੁੰਡੇ ਦੇ ਨਾਲ ਆਇਆ ਸੀ, ਹੌਲੀ ਹੌਲੀ ਜਾਣ ਪਹਿਚਾਣ ਜੋ ਵੀ ਉਹ ਇੱਕ ਦੋ ਸ਼ੋਆਂ 'ਤੇ ਵੀ ਨਾਲ ਚਲਾ ਗਿਆ ਤਾਂ ਉਹਨੂੰ ਸਾਡਾ ਮੈਨੇਜਰ ਬਣਾਤਾ, ਜਦਕਿ ਸਾਡਾ ਮੈਨੇਜਰ ਅੱਜ ਵੀ ਆਫਿਸ਼ੀਅਲ ਦੇ ਬੰਟੀ ਬੈਂਸ ਹੈ ਔਰ ਪਿਛਲੇ 4-5 ਸਾਲ ਤੋਂ ਉਹੀ ਬੰਦਾ ਕੰਮ ਦੇਖ ਰਿਹਾ ਸੀ। ਦੱਸਾਂ ਕਿਸੇ ਪੈਸੇ ਦੇ ਵਿੱਚ ਇਨਵੋਲਵਮੈਂਟ, ਕਿਤੇ ਸ਼ੋਅ ਬੁੱਕ ਕਰਨ ਦੇ ਵਿੱਚ, ਕਿੱਥੇ ਦੱਸੋ ਸ਼ਗਨਪ੍ਰੀਤ। ਐਤਵਾਰ ਨੂੰ ਪਿੰਡ ਮੂਸਾ ਦੇ ਵਿੱਚ ਪਹੁੰਚਣ ਵਾਲੇ ਲੋਕਾਂ ਨੂੰ ਮਿਲਦੇ ਹੋਏ ਪਿਤਾ ਨੇ ਮੰਗ ਕੀਤੀ ਕਿ ਅਸਲੀ ਗੁਨਾਹਗਾਰ ਸਾਹਮਣੇ ਆਉਣੇ ਚਾਹੀਦੇ ਨੇ, ਕਿਉਂਕਿ ਸਿਰਫ ਸ਼ੂਟਰ ਹੀ ਫੜੇ ਗਏ ਨੇ, ਪਰ ਜਦ ਤੱਕ ਇਹਨਾਂ ਸ਼ੂਟਰਾਂ ਨੂੰ ਕਤਲ ਦਾ ਹੁਕਮ ਦੇਣ ਵਾਲੇ ਅਸਲੀ ਕਾਤਲ ਨਹੀਂ ਫੜੇ ਜਾਂਦੇ ਉਦੋਂ ਤੱਕ ਕਹਿੰਦੇ ਮੈਂ ਚੁੱਪ ਨਹੀਂ ਬੈਠੂੰਗਾ। ਤੇ ਪੁੱਤ ਨੂੰ ਗੁਆਉਣ ਤੋਂ ਬਾਅਦ ਮੌਤ ਤੋਂ ਬੇਖੌਫ ਹੋਏ ਪਿਓ ਨੇ ਗੈਂਗਸਟਰਾਂ ਨੂੰ ਲਲਕਾਰਦਿਆਂ ਚੇਤਾਵਨੀ ਦਿੱਤੀ ਕਿ ਮੈਂ ਆਪਣੀ ਜ਼ੁਬਾਨ ਬੰਦ ਨਹੀਂ ਕਰੂੰਗਾ, ਭਾਵੇਂ ਮੈਨੂੰ ਇਹਦਾ ਕੋਈ ਵੀ ਅੰਜਾਮ ਕਿਉਂ ਨਾ ਭੁਗਤਣਾ ਪਏ। ਜਿਹੜੇ ਮੌਜੂਦਾ ਹਾਲਾਤ ਨੇ, ਇੱਥੇ ਸਰਕਾਰ ਘੱਟ, ਗੈਂਗਸਟਰਾਂ ਦਾ ਰਾਜ ਜ਼ਿਆਦਾ ਨਜ਼ਰ ਆਉਂਦਾ ਹੈ। ਪੂਰੇ ਬਾਲੀਵੁੱਡ ਦੇ ਵਿੱਚ, ਪੂਰੇ ਕਬੱਡੀ ਜਗਤ ਦੇ ਉੱਤੇ ਇਹਨਾਂ ਦਾ ਕਬਜ਼ਾ ਹੋ ਚੁੱਕਿਆ ਹੈ। ਇਹ ਜਿਹੜੇ ਖਿਡਾਰੀ ਨੂੰ ਕਹਿੰਦੇ ਕਿਹੜੇ ਕਲੱਬ 'ਚ ਖੇਲਣਾ, ਉੱਥੇ ਖਿਡਾਰੀ ਖੇਲ ਸਕਦਾ, ਦੂਜੀ ਜਗ੍ਹਾ 'ਤੇ ਨਹੀਂ ਜਾਂਦਾ। ਕਿਹੜੇ ਕਲਾਕਾਰ ਨੇ ਕਿੱਥੇ ਸ਼ੋਅ ਲਾਉਣਾ, ਕਿਹੜੀ ਫਿਲਮ ਨੂੰ ਕਿਹੜਾ ਗਾਣਾ ਦੇਣਾ, ਇਹ ਡਿਸਾਈਡ ਕਰਦੇ ਆ। ਆਹੀ ਸਾਡੀਆਂ ਦੁਸ਼ਮਣੀਆਂ ਸੀ ਵੀਰੋ, ਅਸੀਂ ਨਹੀਂ ਕਿਸੇ ਦੀ ਮੰਨੀ, ਟਿੱਚ ਕਰਕੇ ਸਿੱਧੀ ਗੱਲ ਹੈ। ਜਿਉਂ ਗਿਆ ਮੇਰਾ 5, ਜਿਉਂ ਗਿਆ ਮੇਰਾ 4 ਸਾਲ, ਗੱਲ ਮੁੱਕਦੀ ਹੈ। ਬੱਬਰ ਸ਼ੇਰ ਧੋਣ ਚੱਕ ਕੇ ਜਿਉਂਆ, ਕਿਸੇ ਸਾਲੇ ਦੀ ਈਦ ਨਹੀਂ ਮੰਨੀ, ਚਾਹੇ ਕੋਈ ਗੈਂਗਸਟਰ ਆਪਦੇ ਆਪ ਨੂੰ ਵੱਡਾ ਸਮਝੇ ਚਾਹੇ ਛੋਟਾ ਸਮਝੇ, ਸਾਨੂੰ ਕਿਸੇ ਤੋਂ ਕੋਈ ਘਬਰਾਹਟ ਨਹੀਂ। ਨਾ ਮੇਰੇ ਪੁੱਤਰੇ ਮੰਨੀ ਹੈ, ਨਾ ਮੈਂ ਮੰਨਣਾ ਚਾਹੁੰਦੇ ਰਹੇ। ਤੁਸੀਂ, ਤੁਹਾਡੇ ਕੋਲ ਬੰਦੂਕਾਂ ਨੇ, ਜਦੋਂ ਮਰਜ਼ੀ ਅਤੇ ਉਹ ਜਿੱਥੇ ਮਰਜ਼ੀ ਮਿਲ ਸਕਦੇ ਹੋ, ਮੈਨੂੰ ਕਿਸੇ ਗੱਲ ਤੋਂ ਕੋਈ ਘਬਰਾਹਟ ਨਹੀਂ। ਅਸੀਂ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਦਿੱਤੀ ਹੈ, ਸਾਹ ਥੋੜ੍ਹੇ ਕੀ ਵਾਲੇ ਕੀ, ਜਿੰਨਾ ਚਿਰ ਉਹਦਾ ਹੁਕਮ ਹੈ ਆਜ਼ਾਦੀ ਨਾਲ ਰਹਾਂਗੇ, ਧੌਣ ਚੱਕ ਕੇ ਜਿਉਵਾਂਗੇ ਜਿਵੇਂ ਮੇਰਾ ਪੁੱਤ ਜਿਉਂਦਾ। ਸੋ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਪੁੱਤ ਦੀ ਮੌਤ ਤੋਂ ਬਾਅਦ ਇਸ ਪੂਰੇ ਸਿਸਟਮ ਬਾਰੇ ਵੱਡਾ ਖੁਲਾਸਾ ਕੀਤਾ ਹੈ, ਜਿਸ ਦੀ ਜਾਂਚ ਜ਼ਾਹਿਰ ਤੌਰ 'ਤੇ ਹੋਣੀ ਜ਼ਰੂਰ ਬਣਦੀ ਹੈ, ਕਿਉਂਕਿ ਜੇ ਇੰਨਾ ਵੱਡਾ ਦਬਦਬਾ ਇਹਨਾਂ ਗੈਂਗਸਟਰਾਂ ਦਾ ਹੈ ਬਾਲੀਵੁੱਡ ਦੇ ਵਿੱਚ ਅਤੇ ਕਬੱਡੀ ਦੇ ਵਿੱਚ, ਤਾਂ ਜ਼ਰੂਰ ਇਸ ਦੀ ਜਾਂਚ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। ਇਹ ਜਿਹੜਾ ਨੈਕਸਸ ਹੈ ਉਹ ਤੋੜਿਆ ਜਾਣਾ ਚਾਹੀਦਾ। ਅਤੇ ਜਦੋਂ ਸੰਦੀਪ ਨੰਗਲ ਅੰਬੀਆਂ ਦੇ ਕਤਲ ਵੱਲ ਝਾਤੀ ਮਾਰਦੇ ਹਾਂ ਤਾਂ ਇਹ ਜਿਹੜੇ ਇਲਜ਼ਾਮ ਨੇ ਕਿਤੇ ਨਾ ਕਿਤੇ ਜਾਇਜ਼ ਵੀ ਲੱਗਦੇ ਨੇ। ਸੋ ਮੂਸੇਵਾਲੇ ਦੇ ਪਿਤਾ ਨੂੰ ਭਾਵੇਂ ਇੱਥੇ ਆਜ਼ਾਦੀ ਮਹਿਸੂਸ ਨਹੀਂ ਹੋ ਰਹੀ, ਪਰ 15 ਅਗਸਤ ਸੋਮਵਾਰ ਨੂੰ ਸਰਕਾਰਾਂ ਸਮੇਤ ਪੂਰੇ ਮੁਲਕ ਦੇ ਵਿੱਚ ਲੋਕਾਂ ਦੇ ਵੱਲੋਂ ਜਸ਼ਨ ਦੇ ਨਾਲ ਇਸ ਆਜ਼ਾਦੀ ਦੀ 75ਵੀਂ ਵਰ੍ਹੇਗੰਢ ਨੂੰ ਮਨਾਇਆ ਜਾਵੇਗਾ।